पैदल जाओ, पैदल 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 पैदल। फिलहाल असं पहुंचे हैं तांदले। आज मेरे नाल है बस भाई और ही, मैं ना क्या है चलो थानू ना माई वाले की ना मिठाई चैक करवाने, क्योंकि तांदले की जी मिठाई है काफ़ी ज़्यादा फेमस है। अपने अपने इलाके की मुख्तलिफ सौगात होनी है तांदले की, जी है ना बस भाई ये ना मन पसंद जी वो बहुत ज़्यादा फेमस है, और इतू काफ़ी ज़्यादा दूर भी जाती हैगी ये वाली नहीं, इन्हों की मिठाई है ना एक देसी घ्यो दे बढ़ती हैगी। तो फिलहाल असं आए हैं बाई वाले शॉप से, बस बाई नूं इत्थों दी जिहड़ी है ना मन पसंद वो चैक कर। अस्सलाम वालेकुम जी, मन पसंद मिल जाएगी जी? मिल जाएगी, अद्धा किलो कर दिओ ना जी। फिलहाल है जी टेस्ट करवाने बस बाई नूं, अगर अच्छी लगी तो बाई उन्होंने कमेंट्स लवेंगे इस बारे। इधर असर तांदले वाला बाग अख्तर का इलाका है इस दिन गया। फिलहाल टेस्ट वास्ते थोड़ी जी लई है, चेक करने हैं देने हैं बस भाई और पसंद आती है कि नहीं, ये चेक करके करांगे। अगर पसंद आ गई तो इंशाल्लाह नेक्स्ट उस्ताद अख्तर को मंगवावांगे। बस भाई अंदर रखा के आपके इलाके की जी सौगात है ना वो लेके आओ। वैसे इन्हों का फुलफा भी बहुत ज़बरदस्त होता है, लेकिन सुबह सुबह इस टाइम नहीं है। फिलहाल गड्डी बह के चेक करने हैं। ये थोड़ी जी खाने तो कोई नहीं पता लगना। ये स्पेशल देसी घ्यो दी होंदी जी। कमेंट्स दोगे तुसी? बिल्कुल जिस तरह तुसी आखे है जी, अच्छी है सुगा बेहतरीन लगा। तुसी सर इस बारे की आखोगे? असि हुण अख्तर अच्छी सी। ਉਹ ਜੇ ਅੱਗੇ ਸਟਾਫ ਜਿਹੜਾ ਉਹਨਾਂ ਨੂੰ ਉੱਥੇ ਰੋਕਣੇ, ਉਹ ਜਿੱਥੇ ਕੈਰੀ ਡੱਬਾ ਹੈ ਅੱਗੇ। ਓਕੇ ਬਸ ਭਾਈ ਚਲੀਏ। ਤੋ ਫਾਈਨਲੀ ਫਾਈਨਲੀ ਘਰ ਪਹੁੰਚੇ ਹਾਂ। ਬਸ ਬਾਈ ਨੂੰ ਯਾਰ ਇੱਕ ਸ਼ਰਟ ਦੇਣੀ ਆ, ਉਹ ਦਿੱਤੀ ਹੈਗੀ ਅਤੇ ਹੁਣ ਪਹੁੰਚੇ ਹਾਂ। ਅਤੇ ਅੱਛਾ ਅਗਰ ਕਿਸੇ ਨੇ ਸ਼ਰਟਾਂ ਬਣਵਾਉਣੀਆਂ ਉਹਨਾਂ ਨੂੰ ਦੱਸਿਆ ਹੈ ਥੱਲੇ ਨਾ ਉਹ ਪੱਟੀ ਬਾਈ ਦੀ ਚੱਲ ਰਹੀ ਹੈਗੀ, ਉਹ ਤੁਹਾਨੂੰ ਨਾ ਅੱਛੀਆਂ ਸ਼ਰਟਾਂ ਔਨਲਾਈਨ ਭੇਜੇਗਾ। ਲੱਗਦਾ ਸਾਡਾ ਮੋਟਰਸਾਈਕਲ ਪੈਂਚਰ ਹੋ ਗਿਆ, ਕਿਸਮਤ ਐਡੀ ਖਰਾਬ ਹੈ ਸਾਡਾ ਮੋਟਰਸਾਈਕਲ ਵੀ ਪੈਂਚਰ ਹੋ ਗਿਆ। ਹੁਣ ਫੋਨ ਕਰਨਾ ਫਿਲਹਾਲ ਅਤੇ ਵੇਖੋ ਕੌਣ ਆਉਂਦਾ ਲੈ ਮੈਂ। ਨੀਂਦ ਇਤਨੀ ਜ਼ਬਰਦਸਤ ਆਈ ਹੋਈ ਹੈਗੀ, ਉਹ ਤੋਂ ਬਾਵਲ ਨਗਰੂ ਵੀ ਆਇਆ ਅਤੇ ਕੋਈ ਨਾ ਸੁੱਤੇ, ਅਤੇ ਹੁਣ ਵੀ ਮੈਚ ਉੱਤੇ ਖੇਡਿਆ ਅਤੇ ਫਿਰ ਵੀ ਕੋਈ ਨਹੀਂ ਸੁੱਤੇ। ਉੱਤੋਂ ਸੁਰਤੇ ਵਾਲੇ ਬਣੀ ਜੇ ਅਸੀਂ ਬਸ ਬਾਈ ਦੇ ਨਾਲ ਮੈਂ ਉਤਰਿਆ ਅਤੇ ਮੋਟਰਸਾਈਕਲ ਵੀ ਸਾਡਾ ਜਿਹੜਾ ਨਾ ਉਹ ਵੀ ਪੈਂਚਰ ਹੋ ਗਿਆ। ਹੁਣ ਫਿਲਹਾਲ ਫਿਰ ਫੋਨ ਕੀਤਾ ਬਾਈ ਨੂੰ, ਉਹ ਦੂਜਾ ਮੋਟਰਸਾਈਕਲ ਲੈ ਕੇ ਆ ਰਿਹਾ ਅਤੇ ਫਿਰ ਉਸ 'ਤੇ ਜਾਵਾਂਗੇ। ਕਿਸਮਤ ਹੀ ਖਰਾਬ ਲੱਗ ਰਹੀ ਹੈ, ਇਹਨੂੰ ਕਰਦਾ ਪਿਆ ਨਾ ਇਹਨੂੰ ਨਾ ਮੈਂ ਚੰਗੀਆਂ ਚਾਟਾਂ ਮਾਰਾਂ ਚਵਲ ਜੈ ਨੂੰ। ਵੇਖੋ ਜਾਣ ਕੇ ਸੂਈ ਮਾਰੀ, ਜਾਣ ਕੇ ਹੋਰ ਇਹ ਕੀਤੇਗਾ ਕਿ ਯਾਰ ਨਾ ਚਲਾਉਂਦਾ ਬਹੁ, ਨਾ ਗਲਤ ਚਲਾਉਂਦਾ ਬਹੁ, ਤੇਜ਼ ਚਲਾਉਂਦਾ ਮੋਟਰਸਾਈਕਲ। ਵੈਸੇ ਮੇਰੀ ਅੱਖੀ ਦੀ ਸੂਰਤ ਹਾਲ ਵੇਖ ਲਓ ਕਿਹੜੀਆਂ ਮੋਟੀਆਂ ਮੋਟੀਆਂ ਹੋ ਗਈਆਂ, ਸਿਰਫ ਨੀਂਦ ਦੀ ਵਜ੍ਹਾ। ਦੋ ਦਿਨਾਂ ਦਾ ਜਗਰਾਤਾ ਹੈ ਮੈਨੂੰ, ਸਹੀ ਗੱਲ ਹੈ ਦੋ ਦਿਨ ਹੋ ਗਏ, ਮਤਲਬ ਕਿ ਨੀਂਦ ਅਜੇ ਜਿਹੜੀ ਇਹਨੇ ਪੂਰੀ ਕੋਈ ਨਹੀਂ ਕੀਤੀ ਹੈ। ਹੁਣ ਫਿਲਹਾਲ ਵੇਟ ਕਰ ਰਹੇ ਹਾਂ ਕਿਸ ਟਾਈਮ ਹੁੰਦਾ, ਕਿਸ ਟਾਈਮ ਹੁਣ ਘਰ ਜਾਂਦੇ ਹਾਂ। ਮੈਚ 'ਤੇ ਗਿਆ, ਇੱਕ ਦੋਸਤ ਨੇ ਮੈਨੂੰ ਉੱਥੇ ਆਖਿਆ ਹੈਗਾ ਕਿ ਸਾਜਦ ਯਾਰ ਨਾ ਤੂੰ ਪਿਛਲੀ ਦਫ਼ਾ ਜਿਹੜੀ ਕਟਿੰਗ ਕਰਵਾਈ ਹੈ ਨਾ ਅਤੇ ਵਲੋਗ ਬਣਾਇਆ ਵਨ ਸਾਈਡਡ, ਉਹ ਤੈਨੂੰ ਕਟਿੰਗ ਜਿਹੜੀ ਹੈ ਨਾ ਉਹ ਅੱਛੀ ਨਹੀਂ ਲੱਗੀ, ਅਤੇ ਇਸ ਦਫ਼ਾ ਨਾ ਮਿਹਰਬਾਨੀ ਤੇਰੀ, ਅਤੇ ਐਤਕੀ ਵਨ ਸਾਈਡਡ ਕਟਿੰਗ ਜਿਹੜੀ ਹੈ ਉਹ ਨਹੀਂ ਕਰਵਾਉਣੀ। ਫਿਰ ਮੈਂ ਪੁੱਛਿਆ ਯਾਰ ਮੈਂ ਕਿਹੜੀ ਕਰਵਾਵਾਂ, ਉਸ ਦਾ ਕਿ ਤੂੰ ਵਾਲ ਕਿੱਥੋਂ ਕਟਵਾਉਂਦਾ? ਮੈਂ ਆਖਿਆ ਮੈਂ ਵਾਲ ਜਿਹੜਾ ਨਾ ਪਿੰਡੂ ਕਟਵਾਉਂਦਾ। ਐਤਕੀ ਵਾਲ ਜਿਹੜਾ ਨਾ ਉਹ ਪਿੰਡੂ ਤੂੰ ਨਹੀਂ ਕਟਵਾਉਣਾ, ਐਤਕੀ ਤੂੰ ਸ਼ਹਿਰ ਜਾਣਾ, ਉਹਨਾਂ ਨੂੰ ਤੂੰ ਇਹ ਆਖਣਾ ਕਿ ਬਈ ਮੇਰੇ ਵਾਲ ਕੱਟੋ। ਉਹ ਪੁੱਛਣ ਗਿਆ ਨਾ ਕਿਵੇਂ ਕਟਾਉਣੇ, ਉਹਨਾਂ ਨੇ ਕਿਹਾ ਕਿ ਜਿਵੇਂ ਮੈਨੂੰ ਸੋਹਣੇ ਲੱਗੇ ਨਾ ਉਸ ਤਰ੍ਹਾਂ ਕਰਵਾਉਣੇ, ਸਪੈਸ਼ਲ ਵਨ ਸਾਈਡਡ ਕਟਿੰਗ ਨਹੀਂ ਕਰਵਾਉਣੀ। ਉਹ ਸਬਸਕ੍ਰਾਈਬਰ ਸੀ, ਮੈਂ ਕਿੱਥੇ ਮੈਂ 'ਤੇ ਗਿਆ ਉਹ ਕਾੜੇ ਗਿਆ,
ਉੱਥੇ ਉਹਨੂੰ ਮੁਲਾਕਾਤ ਹੋਈ ਮੇਰੀ। ਤਾਂ ਫਿਲਹਾਲ ਮੈਂ ਹੁਣ ਜਾ ਰਿਹਾ ਸ਼ਹਿਰ, ਉੱਥੇ ਜਾ ਕੇ ਚੱਲੇ ਹਾਂ ਹਵਾਮ 'ਤੇ, ਕਿਉਂਕਿ ਇੱਥੇ ਪਿੰਡ 'ਚ ਵਾਲ ਕਟਾਏ ਦੇ ਆਉਣ ਗਏ ਤਾਂ ਲੱਗਦੇ ਸੀ ਹਮਾਰੇ ਸਾਡੇ ਪੈਸੇ 200, ਹੁਣ ਜਾਂਦੇ ਹਾਂ ਸ਼ਹਿਰ ਜਾ ਕੇ ਵੇਖਦੇ ਹਾਂ ਉਹ ਕਿਤਨੇ ਸਾਡੇ ਕੋਲ ਪੈਸੇ ਲੈਂਦੇ ਹਨਗੇ। ਫਿਲਹਾਲ ਮੋਟਰਸਾਈਕਲ ਖੜ੍ਹੀ ਹੈ ਅਤੇ ਮੈਂ ਪ੍ਰਾਈਮ ਸਿਟੀ ਖੜ੍ਹਾ, ਇੱਥੋਂ ਹੁਣ ਜਾਂਦੇ ਹਾਂ ਜਾ ਕੇ ਕਟਾਉਂਦੇ ਹਾਂ, ਨਾਲੇ ਤੁਹਾਨੂੰ ਵੀ ਵਿਖਾਉਂਦੇ ਹਾਂ। ਚਲੀਏ ਫਿਰ Time flies so fast and I'm not feeling okay. Nothing's here to last and I'm not here to stay. I was keep passing by. ਚਲ ਪਹੁੰਚ ਗਏ ਹਾਂ ਹਵਾਮ ਤੇ, ਚੱਲੇ ਕਟਿੰਗ ਕਰਵਾਉਂਦੇ ਹਾਂ ਫਿਰ। I'm still standing here. ਵਾਲ ਕਟਵਾਉਣੇ ਤੇ ਕਟਵਾਉਣੇ ਵੀ ਸੋਹਣੇ ਆ, ਕਿਉਂਕਿ ਸ਼ਹਿਰ ਮੈਂ ਪਹਿਲੀ ਵਾਰੀ ਆ ਰਿਹਾ, ਪਿੰਡਾਂ ਦੇ ਲੋਕ ਆ। ਫਿਲਹਾਲ ਹੁਣ ਵੇਹਨੇ ਆ, ਆਹ ਸੁਰਤ ਹਾਲ ਮੇਰੀ ਵੇਖ ਰਹੇ ਹੋ ਨਾ, ਇਸ ਤੋਂ ਬਾਅਦ ਜਿਸ ਵਾਲ ਕਟੇ ਉਹ ਵੀ ਸੁਰਤ ਹਾਲ ਸਮਝ ਸਕਦੇ। ਸ਼ੁਰੂਆਤ ਹੋ ਰਹੀ ਫਿਲਹਾਲ ਹੋਰ ਕੰਮ ਸਟਾਰਟ ਹੈ ਹੁਣ, ਬਾਈ ਹੋਰੀ ਪਤਾ ਨਹੀਂ ਕੀ ਕਰਨ ਲੱਗੇ, ਗਰਮ ਹਵਾ ਦੇਣ ਲੱਗੇ। ਬਿਜਲੀ ਵਗ ਗਈ, ਕਿਸਮਤ ਕਿੱਡੀ ਖਰਾਬ ਹੈ, ਮਸ਼ੀਨ ਲਾਈ ਅਤੇ ਬਿਜਲੀ ਵਗ ਗਈ। ਚਲੋ ਕੋਈ ਨਹੀਂ, ਖੈਰ ਵੈਸੇ ਅੱਜ ਮੈਨੂੰ ਲੱਗ ਰਿਹਾ ਕਿ ਮੇਰੀ ਕਟਿੰਗ ਜਿਹੜੀ ਹੈ ਨਾ ਬਹੁਤ ਅੱਛੀ ਹੋ ਰਹੀ ਹੈ ਭਾਈ, ਹੁਣ ਤੇਰੀ ਵਜ੍ਹਾ ਤੋਂ ਮੈਂ ਕਰਵਾ ਰਿਹਾ, ਨਹੀਂ ਤਾਂ ਮੈਂ ਵਨ ਸਾਈਡਡ ਕਰਵਾਉਣੀ ਆ ਗਈ, ਤੂੰ ਆਖਿਆ ਤਾਂ ਫਿਰ ਮੈਂ ਨਹੀਂ ਕਰਵਾਈ। ਤਾਰ ਉੱਤਰ ਗਈ ਨਹੀਂ ਉਤਰੀ ਬਾਈ ਹੋਰੀ ਨਾ, ਹੁਣ ਜਨਰੇਟਰ ਚਲਾ ਰਹਿਣਗੇ ਕਿਉਂਕਿ ਬਿਜਲੀ ਜਿਹੜੀ ਹੈ, ਬਿਜਲੀ ਅੱਜ ਕੱਲ੍ਹ ਬਹੁਤ ਜ਼ਿਆਦਾ ਜਾ ਰਹੀ ਹੈ, ਘੰਟਾ ਆਉਂਦੀ ਘੰਟਾ ਜਾਂਦੀ ਹੈ, ਜਨਰੇਟਰ ਚੱਲ ਗਿਆ ਖਾਸ ਤੌਰ 'ਤੇ ਇਸ ਮਸ਼ੀਨ ਵਾਸਤੇ। ਹੁਣ ਵੇਹਨੇ ਇਸ ਮਸ਼ੀਨ ਦਾ ਕੀ ਕਰਦਾਰ ਹੈ। ਫਿਲਹਾਲ ਕਟਿੰਗ ਹੋ ਗਈ ਮਾਸ਼ਾਅੱਲਾ, ਨੇ ਕਿ ਕਾਫੀ ਜ਼ਿਆਦਾ ਪਿਆਰੀ ਲੱਗ ਰਹੀ ਹੈ। ਦੇਖੋ ਕਮੈਂਟਸ ਕਰਕੇ ਦੱਸੀ ਯਾਰ ਜਿੰਨੀ ਵਜ੍ਹਾ ਤੋਂ ਮੈਂ ਕਟਿੰਗ ਕਰਵਾਈ ਹੈ, ਠੀਕ ਹੈ ਨਾ, ਮਹਿਸੂਸ ਹੋ ਰਿਹਾ ਹੈ